सतनाम तन तन साहेब सतगुरु रविदास साहेब जी, तन तन स्वामी सरदार, सब संत महात्मा गुरुओं को प्रणाम। प्रभु जी सतनाम जियो। श्लोक प्रेम पलंगुर लिटा नी त्वाम हराम, जिन्हां नू शौक मिलने दा पिया दे रहन गुलाम। कोई जले कोई धुख रहे, कोई जलबल होए शार, जोत प्रेम की गिरपड़े वांग पतंगे उलार। बिसर गए सब रस जगद के रस पिया जिस आया, हरदम हिरदे तार खड़क दे होंकी भगत बिहाया। रोना भुलिया हसना गया, खत्म होए सब चार, तन मन जिन प्यारे लाया हो के बेपरवाह। गुरु जी दे साजिन वाजी सा संगत, प्रेम दे प्रसंग विच 14वां शब्द गुरु जी महाराज ने फरमान किया। आओ आनंद रब दे नाम दा लईए। प्रेम जड़ी वस्तु है अनमोल, इसका कीमत कोई नहीं। भला जेड़ी चीज वस्तु सानू सुख देवे, सानू आनंद देवे, सानू व्याम रस परमात्मा दे नाम दा पिलावे, ओदी कोई कीमत हो सकती है? जे असीं चाहिए कि गुरु के शब्द का, परमात्मा का प्रेम सानू जमीना जायदादां अर्पण कर दईए, क्योंकि ये भी परमात्मा दियां सारियां, धन माया दौलत अर्पण कर दईए, प्रेम मिल जाए फिर भी नहीं मिल सकता, ये भी सब माया छाया कुदरत की है। केड़ी वस्तु तू देवेंगा? पर ये प्रेम जन्म कित्थों लैंदा, प्रेम पैदा कित्थों हुंदा, प्रेम दा इस इंसान दे अंदर आउणा किस तरह का है? इस नूं संगत करनी पैंदी है, ते की इस नूं गुर की संगत करके एदे अंदर जड़ियां तांगा ने, एदे अंदर शौक है, शरदा कदों पैदा होएगा? ते अगर संगत करके, संगत विच जाना, संगत दे दर्शन करन के गुरु की बाणी सुननी, गुरु की बाणी चो विराग पैदा होना, विराग पैदा होके फिर विश्वास ते प्रेम जेड़ा है ये फिर जन्म लेंदे ने। जब प्रेम ने अंदर जन्म ले लिया ते गुरु दसदे ने बाणी च, क्योंकि संगत गुरु की करके, गुरु के वचन श्रवण करके, संगत दे दर्शन करके प्रेम पैदा होंदा है। ज्यादा प्रेम पैदा होंदा ते सतगुरु जी महाराज समझाते ने कि जिन्हां नूं यह बिरहों का प्रेम परमात्मा की प्राप्ति का हो जाए, ते ओदे विच गुरु जी लिखते ने कि प्रेम पलंग उल्टा नींद तुआम हराम। जिन्हां ने परमात्मा का प्रेम किया भावें पलंग ते भी लिट जाए, उन्हां दी नींद हराम है। भावें गद्दियां ते पलंगां ते लिट जाए, जिन्हां नूं प्रेम परमात्मा का, गुरु के शब्द का हो जाए, उन्हां दी नींद हराम हो जाती है। जिन्हां नूं शौक मिलने का, पिया नूं मिलने दा शौक हो जाए, श्रद्धा हो जाए, भावना बन जाए, फिर वह पिया दे ही अपने परमात्मा दे ही समझते ने कि ऐ प्रभु मैं तन मन तन गुरु नूं निशावर करके तेरी प्रीत ली है। गुरु जी लिखते ना सतगुरु दास महाराज जी कि मेरी प्रीत गोविंद से जिन घटे, मैं तो मोल महंगी ले जिया सटै। आदि पुरख परमात्मा रब जी कि एक भी रति मेरी प्रीत कटे ना तेरे नालों, क्योंकि मैं अपने जीयां दा सटा ला के तेनू अर्पण करके तेरी प्रीत ले है।
ਤਾਂ ਸਤਿਗੁਰੂ ਜੀ ਲਿਖਦੇ ਨੇ ਕਿ ਜਿਹਨਾਂ ਨੂੰ ਸ਼ੌਕ ਮਿਲਣ ਦਾ ਨਾ ਪਰਮਾਤਮਾ ਦੇ, ਉਹ ਤਾਂ ਉਹਦੇ ਹੀ ਹੋ ਜਾਂਦੇ ਨੇ। ਪਰ ਸਤਿਗੁਰੂ ਜੀ ਲਿਖਦੇ ਪ੍ਰੇਮ ਲਈ, ਪ੍ਰੇਮ ਦੀ ਪ੍ਰਾਪਤੀ ਲਈ ਕਿਸ ਤਰ੍ਹਾਂ ਦੀਆਂ ਸਰੀਰ ਦੇ ਨਾਲ ਉਹਨਾਂ ਨੇ ਕਸ਼ਟਾਂ ਜਿਹੜੀਆਂ ਸਹਿਣ ਕੀਤੀਆਂ। ਗੁਰੂ ਜੀ ਲਿਖਦੇ ਕੋਈ ਜਲੇ ਕੋਈ ਧੁੱਖ ਰਹੇ, ਕੋਈ ਜਲ ਵੱਲ ਹੋਏ ਇਸ਼ਾਰ। ਬੱਲੇ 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 ਸਤਿਗੁਰੂ ਪ੍ਰਭੂ ਇਤਨਾ ਅਪਰੰਪਾਰ ਤੇਰਾ ਖੇਡ ਹੈ। ਕੋਈ ਜਲੇ ਕੋਈ ਧੁੱਖ ਰਹੇ, ਕੋਈ ਜਲ ਵੱਲ ਹੋਏ ਇਸ਼ਾਰ। ਇਸ਼ਾਰ ਕਹਿੰਦੇ ਖਾਕ ਹੋ ਜਾਂਦੀ ਹੈ। ਕੋਈ ਜਿਵੇਂ ਸੁੱਕੀ ਲੱਕੜੀ ਜਲਦੀ ਜਲ ਜਾਂਦੀ ਹੈ ਤੇ ਜਿਹੜੀ ਗਿੱਲੀ ਹੁੰਦੀ ਹੈ ਉਹ ਧੁੱਖਦੀ ਹੈ। ਪਰ ਇਹ ਪ੍ਰੇਮ ਨੇ ਐਸਾ ਹਾਲ ਬਣਾ ਛੱਡਿਆ, ਧੁੱਖ ਰਹੇ ਕੋਈ ਜਲ ਵੱਲ ਹੋਏ ਇਸ਼ਾਰ। ਜਿਨ੍ਹਾਂ ਦੇ ਅੰਦਰ ਜੋਤ ਪ੍ਰੇਮ ਕੀ ਗਿਰ ਪੜੇ ਵਾਂਗ ਪਤੰਗੇ ਉਲਾਰ। ਜਿਨ੍ਹਾਂ ਦੇ ਅੰਦਰ ਪ੍ਰੇਮ ਦੀ ਜੋਤ ਹੋਵੇ ਨਾ, ਜਿਵੇਂ ਦੀਵੇ ਦੀ ਪ੍ਰਕਾਸ਼ ਦੇਖ ਕੇ ਪਤੰਗਾ ਇੱਕਦਮ ਜਾ ਕੇ ਆਪਣਾ ਤਨ ਮਨ ਸਾਰਾ ਹੀ ਨਿਸ਼ਾਵਰ ਕਰ ਦਿੰਦਾ, ਸਰੀਰ ਹੀ ਸਾਰਾ ਜਲ ਜਾਂਦਾ। ਪਰ ਉਸਨੂੰ ਉਸ ਪ੍ਰਕਾਸ਼ ਦੇ ਨਾਲ ਇਤਨਾ ਪ੍ਰੇਮ ਸੀ, ਇਤਨਾ ਜਲਦੀ ਜਾ ਕੇ ਉਸ ਪ੍ਰਕਾਸ਼ ਦੇ ਉੱਤੇ ਆਪਣਾ ਕੁਰਬਾਨ ਕਰ ਦਿੱਤਾ ਤਨ। ਵਾਂਗ ਪਤੰਗੇ ਉਲਾਰ, ਉਹ ਇਸ ਤਰ੍ਹਾਂ ਪ੍ਰੇਮ ਵਾਲੇ ਜਿਹੜੇ ਹੈ ਪ੍ਰਵਾਹ ਨਹੀਂ ਕਰਦੇ ਆਪਣੇ ਜੀਵਨ ਦੀ। ਪ੍ਰੇਮ ਇਤਨੀ ਵਸਤੂ ਹੈ, ਕਿਉਂਕਿ ਸਤਿਗੁਰੂ ਜੀ ਲਿਖਦੇ ਨੇ ਪ੍ਰੇਮ ਇੱਕ ਦੀਵਾਨਾ ਬਣਾ ਦਿੰਦਾ ਹੈ। ਬਿਰਸ ਬਿਸਰ ਗਏ ਸਭ ਰਸ ਜਗਤ ਕੇ। ਗੁਰੂ ਜੀ ਲਿਖਦੇ ਨੇ ਕਿ ਜਿਹੜੇ ਜਗਤ ਕੇ ਰਸ ਹੈ ਨਾ, ਇਹ ਕਈਆਂ ਪ੍ਰਕਾਰਾਂ ਦੇ ਹੈ ਜਗਤ ਕੇ ਰਸ। ਜਗਤ ਕੇ ਰਸ ਇਹ ਵੀ ਹੈ ਕਿ ਨੌ ਦੁਆਰ ਵੀ ਰਸਾਂ ਦੇ ਨਾਲ ਭਰੇ ਹੋਏ ਨੇ। ਮਨ ਨੌ ਦੁਆਰਾਂ ਦੇ ਰਸ ਪੀ ਰਿਹਾ, ਇਹ ਜਗਤ ਕੇ ਰਸ ਹੈ। ਜਗਤ ਕੇ ਰਸ ਹੈ, ਕਾਮ ਦਾ ਰਸ ਹੈ, ਇਹ ਸੰਸਾਰ ਦੀ ਉਤਪਤੀ ਹੁੰਦੀ ਹੈ, ਇਹ ਵੀ ਰਸ ਹੈ। ਫਿਰ ਕ੍ਰੋਧ ਹੈ, ਇਹ ਵੀ ਸੁਭਾਅ ਜਿਹਨੂੰ ਪੈ ਜਾਏ ਉਹ ਵੀ ਨਹੀਂ ਜਾਂਦਾ, ਇਹ ਵੀ ਰਸ ਹੈ। ਫਿਰ ਇਹ ਸਾਰੇ ਜਿਤਨੇ ਇਸ ਦੁਆਰਿਆਂ ਨੌਆਂ ਦੁਆਰਿਆਂ ਵਿੱਚ ਰਸ ਹੈ, ਇਹ ਮਨ ਪੀਂਦਾ। ਪਰ ਇਹ ਜਗਤ ਕੇ ਰਸ ਹੈ, ਜਗਤ ਕੇ ਰਸ ਘਟਾ ਕੇ ਤੇ ਪ੍ਰੇਮ ਕਾ ਰਸ ਜੋ ਆਤਮਾ ਪੀਂਦੀ ਹੈ। ਗੁਰੂ ਜੀ ਬਾਣੀ 'ਚ ਲਿਖਦੇ ਨੇ, ਸਤਿਗੁਰੂ ਮਹਾਰਾਜ ਸਤਿਗੁਰੂ ਜੀ ਸਮਝਾਉਂਦੇ ਨੇ ਕਿ ਇਸ ਤਰ੍ਹਾਂ ਵਾਂਗ ਪਤੰਗੇ ਫਿਰ ਉੱਤੇ ਉੱਤਰ ਪੜੇ, ਉਹਨਾਂ ਦੇ ਜਿਹੜੇ ਰਸ ਹੈ ਨਾਮ ਦਾ ਪਰਮਾਤਮਾ ਦਾ ਪੀਹਾ ਦਾ ਰਸ, ਉਹ ਰੂਹਾਂ ਪੀਂਦਿਆਂ ਨੇ। ਵਿਸਰ ਗਏ ਸਭ ਰਸ ਜਗਤ ਕੇ, ਰਸ ਪੀਆ ਜਿਸ ਆਇਆ, ਜਿਸਨੂੰ ਪੀਆ ਕਹਿੰਦੇ ਪਰਮਾਤਮਾ। ਹਰਦਮ ਹਿਰਦੇ ਤਾਰ ਖੜਕਦੀ, ਰਾਤ ਦਿਨ ਉਸ ਹੀ ਈਸ਼ਵਰ ਦਾ ਹੈ ਉਹਦੀ ਯਾਦ ਵਿੱਚ। ਹੌਂਕੇ ਵੀ ਭਰਦੇ ਨੇ ਕਿ ਮੈਂ ਦੁਨੀਆਂਦਾਰੀ ਵਿੱਚ ਆਇਆ ਹਾਂ, ਕਿਹੜੇ ਕੰਮ ਨੂੰ ਆਇਆ ਸੀ, ਕਿਹੜਾ ਕੰਮ ਕੀਤਾ ਹੋਇਆ ਮੈਂ। ਮੈਂ ਤੇ ਆਇਆ ਸੀ ਭਲੇ ਕਰਮ ਲਈ, ਮੈਂ ਪਾਪ ਕਰਮ ਕਰਦਾ ਹਾਂ। ਆਇਆ ਤੇ ਛੁੱਟਣ ਲਈ ਮੈਂ ਉਲਟਾ ਫਸ ਗਿਆ ਹਾਂ। ਉਹਨਾਂ ਦੇ ਵਿਚਾਰ ਜਿਹੜੇ ਐਸੇ ਹੁੰਦੇ ਨੇ। ਵਕਤ ਵਿਹਾਇਆ, ਕਹਿੰਦਾ ਮੈਂ ਐਵੇਂ ਹੀ ਹਾਂ। ਵਕਤ ਜਿਹੜਾ ਵਿਆਹ ਚੱਲਿਆ ਹੈ ਉਹ ਫਿਰ ਰੋਂਦਾ ਹੈ, ਉਦਾਸ ਹੈ, ਹੌਂਕਿਆਂ ਦੇ ਨਾਲ ਜੀਵਨ ਆਪਣਾ ਪਛਤਾਉਣ ਦੇ ਨਾਲ ਆਪਣਾ ਜੀਵਨ ਬਤੀਤ ਕਰਦਾ ਹੈ। ਰੋਣਾ ਭੁੱਲਿਆ, ਹੱਸਣਾ ਗਿਆ। ਉਸਨੂੰ ਦੀਵਾਨਿਆਂ ਦੀ ਤਰ੍ਹਾਂ ਇਨਸਾਨ ਜਿਸ ਦੇ ਅੰਦਰ ਪ੍ਰੇਮ ਪਰਮਾਤਮਾ ਦਾ ਹੋ ਜਾਏ, ਭੁੱਲਿਆ ਤੇ ਹੱਸਣਾ ਵੀ ਗਿਆ। ਖਤਮ ਹੋਏ ਸਭ ਚਾਹ, ਚਾਹ ਜਿਹੜੇ ਸੀ ਨਾ ਦੁਨੀਆਂਦਾਰੀ ਦੇ ਉਹ ਵੀ ਖਤਮ ਹੁੰਦੇ ਨੇ, ਪਰ ਇੱਕ ਚਾਹ ਪਰਮਾਤਮਾ ਦੀ ਪ੍ਰਾਪਤੀ ਦਾ ਰਹਿੰਦਾ ਹੈ। ਤਨ ਮਨ ਜਿਨ ਪਿਆਰੇ ਲਾਇਆ, ਕਹਿੰਦੇ ਗੁਰੂ ਕੋਲੋਂ ਜਦ ਸ਼ਬਦ ਦੀ ਬਖਸ਼ਿਸ਼ ਲੈਂਦੇ ਹਾਂ ਤੇ ਗੁਰੂ ਨੂੰ ਕੀ ਚਾਹੀਦਾ, ਕਿਉਂਕਿ ਇਸ ਦੇ ਬੱਚੇ ਅਨਮੋਲ ਚੀਜ਼ ਜਿਹੜੀ ਹੈ ਪਰਮਾਤਮਾ ਦਾ ਨਾਮ ਹੈ। ਉਸਦੇ ਬੱਟੇ ਜਿਸਨੇ ਵਸਤੂ ਇਹ ਖਰੀਦਣੀ ਹੈ ਉਸਨੂੰ ਵੀ ਕੁਛ ਦੇਣਾ ਪੈਂਦਾ, ਕਿਉਂਕਿ ਅਸੀਂ ਹੱਟੀ ਦੁਕਾਨ ਤੋਂ ਸੌਦਾ ਲੈਣ ਜਾਈਏ, ਸਾਨੂੰ ਧਨ ਦੇਣਾ ਪੈਂਦਾ ਤਾਂ ਜਾ ਕੇ ਵਸਤੂ ਚੀਜ਼ ਮਿਲਦੀ ਹੈ। ਇਸ ਕਰਕੇ ਜੇ ਅਸੀਂ ਅਨਮੋਲ ਵਸਤੂ ਗੁਰੂ ਕੋਲੋਂ ਲੈਣੀ ਹੋਵੇ ਸ਼ਬਦ ਦੀ ਨਾਮ ਦੀ, ਤੇ ਸਾਨੂੰ ਕੀ ਦੇਣਾ ਪਏਗਾ। ਗੁਰੂ ਜਿਹੜਾ ਮਨ ਹੈ ਨਾ ਇਸ ਇਨਸਾਨ ਦੇ ਅੰਦਰ, ਜਿਹੜੇ ਮਨ ਪੁਆੜੇ ਪਾਉਂਦਾ ਹੈ ਸਾਰੇ, ਜਿਹੜੇ ਮਨ ਪਾਪ ਕਮਾਉਂਦਾ ਹੈ, ਨਵਾਂਦਾਰਾਂ 'ਚ ਬੈਠ ਕੇ ਗੁਰੂ ਨੂੰ ਉਹ ਅਰਪਣ ਕਰਨਾ ਪੈਂਦਾ। ਜੇ ਸੱਚਮੁੱਚ ਗੁਰੂ ਨੂੰ ਅਰਪਣ ਕਰਦੀ ਹੈ ਤਾਂ ਕਦੇ ਇਨਸਾਨ ਪਾਪ ਨਹੀਂ ਕਮਾ ਸਕਦਾ। ਫਿਰ ਇਹ ਵਿਚਾਰਾਂ ਤਾਂ ਆਉਂਦੀਆਂ ਪ੍ਰੇਮ ਦੀਆਂ,
ਤਾਂ ਸਫਲ ਹੁੰਦਾ ਦੁਨੀਆ 'ਚ ਆਉਣਾ ਜੇ ਇਸ ਮਨ ਨੂੰ ਪਹਿਲੇ ਗੁਰੂ ਕੇ ਪਹਾਰੇ ਢਾਲਦੀ ਹੈ। ਤਾਂ ਸਤਿਗੁਰੂ ਜੀ ਕਹਿੰਦੇ ਨੇ ਸਾਨੂੰ ਚੀਜ਼ ਦੀ ਲੋੜ ਕਿਹੜੀ ਦੀ ਹੈ ਜੇ ਅਨਮੋਲ ਵਸਤੂ ਨਾਮ ਲੈਣਾ, ਸਾਨੂੰ ਤਨ ਮਨ ਅਤੇ ਧਨ ਦੀ ਤਿੰਨਾਂ ਦੀ ਲੋੜ ਹੈ। ਤਨ ਮਨ ਧਨ ਤੋਂ ਪਿੱਛੇ ਕੁਛ ਵੀ ਪਿੱਛੇ ਰਹਿ ਹੀ ਨਹੀਂ ਜਾਂਦਾ ਇਨਸਾਨ ਦਾ, ਇੱਕ ਵੀ ਕੱਖ ਇਨਸਾਨ ਦਾ ਨਹੀਂ ਰਹਿੰਦਾ ਜੇ ਤਨ ਮਨ ਧਨ ਗੁਰੂ ਨੂੰ ਨਿਸ਼ਾਵਰ ਕਰਦੀ ਹੈ। ਜਿਹੜੇ ਇਨਸਾਨ ਕਹਿੰਦੇ ਨਾ ਕਿ ਜ਼ਮੀਨਾਂ ਜਾਇਦਾਦਾਂ ਮੇਰੀਆਂ ਨੇ, ਧੀਆਂ ਪੁੱਤਰ ਮੇਰੇ ਨੇ, ਮੈਂ ਇੰਨੇ ਧਨ ਦਾ ਮਾਲਕ ਹਾਂ, ਮੇਰੇ ਕੋਲ ਸੁੰਦਰਤਾ ਹੈ, ਜੋਬਨਤਾ ਹੈ, ਕਿਤਨੇ ਹੰਕਾਰ ਗਰੂਰ ਕਰ ਬਹਿੰਦਾ ਹੈ। ਇਹ ਕਿਉਂ ਕਰਦਾ? ਕਿਉਂਕਿ ਇਸ ਨੂੰ ਗਿਆਨ ਹੀ ਨਹੀਂ ਹੁੰਦਾ। ਇਹ ਤਾਂ ਕਰਕੇ ਸਾਰਾ ਸਿਲਸਿਲਾ ਇਨਸਾਨ ਦਾ ਪਾਪ ਕਰਮ ਕਮਾਉਂਦਾ ਹੈ। ਜਦ ਤੱਕ ਸਾਨੂੰ ਪ੍ਰੇਮ ਸੱਚਾ, ਪ੍ਰੇਮ ਦੀ ਭਗਤੀ, ਪ੍ਰੇਮ ਦਾ ਪ੍ਰਸੰਗ ਹੈ ਜਿਹੜਾ ਗੁਰੂ ਮਹਾਰਾਜ ਨੇ ਲਿਖਿਆ, ਅੱਜ ਤੁਸੀਂ ਇਹ 14ਵਾਂ ਸ਼ਬਦ ਗੁਰੂ ਮਹਾਰਾਜ ਦਾ ਸਰਵਣ ਕੀਤਾ ਹੈ, ਬੜੀ ਉਹਦੀ ਅਪਰੰਪਾਰ 15ਵਾਂ ਸ਼ਬਦ ਹੈ ਮਹਾਰਾਜ ਦਾ, ਬੜੀ ਉਹਦੀ ਅਪਰੰਪਾਰ ਲੀਲਾ ਹੈ, ਬੜੀ ਉਹਦੀ ਕਿਰਪਾ ਹੈ। ਹੁਣ ਤੁਸੀਂ 16ਵਾਂ ਸ਼ਬਦ ਅੱਗੇ ਸਰਵਣ ਕਰੋਗੇ, ਗੁਰੂ ਮਹਾਰਾਜ ਤੁਹਾਡੇ 'ਤੇ ਸਦਾ ਰਹਿਮਤਾਂ ਬਖਸ਼ਾਂ, ਗੁਰੂ ਕਿਰਪਾ ਕਰਨ। ਚਲੋ ਜਿਹੜੇ ਕੋਈ ਸਮਾਂ ਕੱਢ ਕੇ ਸੁਣਦੇ ਨੇ, ਪਰ ਸਮਾਂ ਨਹੀਂ ਨਿਕਲਦਾ ਇਨਸਾਨ ਕੋਲੋਂ। ਅੱਜ 2 ਮਿੰਟ ਬੈਠ ਕੇ ਜੇ ਕਹੇ ਨਾ ਮੈਂ ਬਾਣੀ ਸੁਣ ਲੈਣੀ ਹੈ, ਮਨ ਇਤਨਾ ਉਤਾਵਲਾ ਹੋ ਜਾਂਦਾ, ਨਹੀਂ ਸੁਣਿਆ ਜਾਂਦਾ। ਪਰ ਜਿਹੜੇ ਗੁਰੂ ਕੇ ਪਿਆਰੇ ਨੇ, ਜਿਹਨਾਂ ਨੂੰ ਤਾਂਘ ਹੈ, ਇਸੇ ਤਰ੍ਹਾਂ ਪਤੰਗੇ ਦੀ ਤਰ੍ਹਾਂ ਤਾਂਘ ਹੈ ਨਾ, ਜਿਹਨਾਂ ਨੂੰ ਪ੍ਰੇਮ ਹੈ, ਉਹ ਘੜੀ ਚਲੋ ਜ਼ਰੂਰ ਬਹਿੰਦੇ ਨੇ, ਉਹ ਇਸ ਚੀਜ਼ ਨੂੰ ਜ਼ਰੂਰ ਸਮਝਦੇ ਨੇ। ਲੇਕਿਨ ਕਈ ਬੰਦੇ ਹੈ ਉਹ ਜ਼ਿਆਦਾ ਧੰਦਿਆਂ ਦੇ ਵਿੱਚ ਜ਼ਿਆਦਾ ਜ਼ਰੂਰਤ ਸਮਝੇ, ਕਹਿੰਦੇ ਧੰਦਿਆਂ ਤੋਂ ਬਗੈਰ ਸਾਡਾ ਗੁਜ਼ਾਰਾ ਨਹੀਂ ਹੁੰਦਾ। ਉਹ ਤਾਂ ਚਲੋ ਠੀਕ ਹੈ, ਗੁਜ਼ਾਰਾ ਨਹੀਂ ਹੁੰਦਾ, ਲੇਕਿਨ ਧੰਦਿਆਂ ਦੇ ਵਿੱਚ ਉਹ ਲਾਸਟ ਮਿਲਦਾ ਨਹੀਂ ਨਾ ਕੁਛ ਵੀ, ਖਾਲੀ ਦਾ ਖਾਲੀ ਰਹਿ ਜਾਂਦਾ ਇਨਸਾਨ। ਜਿਨ੍ਹਾਂ ਦੀ ਖਾਤਰ ਇਨਸਾਨ ਮਿਹਨਤਾਂ ਕਰਦਾ, ਆਖਰ ਵਿੱਚ ਜੇ ਤੂੰ 10 ਦਿਨ ਵੀ ਕਮਾਵੇ ਨਾ ਨਾ, ਭਾਵੇਂ ਪੂਰਾ ਸਾਲ ਲੱਗਾ ਰਹਿ, ਮਿਹਨਤ ਕਰ ਰਾਤ ਦਿਨ, ਸਾਰਿਆਂ ਨੂੰ ਚੰਗਾ ਲੱਗੇਗਾ, ਕਮਾਉਂਦਾ ਚੰਗਾ ਲੱਗੇਗਾ। ਜਾਂ 10 ਦਿਨ ਤੂੰ ਘਰ ਬੈਠ ਲੈ ਤੋ ਕਿਸੇ ਨੂੰ ਵੀ ਚੰਗਾ ਨਹੀਂ ਲੱਗਣਾ। ਜਿਨ੍ਹਾਂ ਦੀ ਖਾਤਰ ਸਾਰਾ ਕੁਛ ਕੀਤਾ, ਉਹ ਆਖਰ ਤੈਨੂੰ ਖੁਸ਼ ਨਹੀਂ ਹੋਣਗੇ, ਨਾਰਾਜ਼ ਹੀ ਰਹਿਣਗੇ। ਤੇ ਪਰ ਉਹਦਾ ਵੀ ਕਦੀ ਕਰਮ ਕਰ ਲੈ, ਜਿਹੜਾ ਜਿੰਨਾ ਵੀ ਕਰੇਗਾ ਤੇਰੀ ਝੋਲੀ ਹੈ, ਕਰ ਮਜ਼ਦੂਰੀ ਨਾਨਕਾ ਨਾ ਰੱਖੇ ਭਗਵਾਨ, ਜਿਤਨਾ ਵੀ ਤੂੰ ਕਰੇਗਾ ਤੈਨੂੰ ਜ਼ਰੂਰ ਪਰਮਾਤਮਾ ਤੇਰਾ ਯਾਦ ਰੱਖੇਗਾ, ਕਦੀ ਭੁੱਲੇਗਾ ਨਹੀਂ। ਇਸ ਕਰਕੇ ਬੰਦਗੀ ਹੈ, ਪਰਮਾਤਮਾ ਦਾ ਸਿਮਰਨ ਹੈ, ਪ੍ਰੇਮ ਹੈ। ਅਗਰ ਕੋਈ ਜਿਤਨਾ ਵੀ ਕਰ ਲਵੇ ਉਹਦਾ ਆਨੰਦ ਹੀ ਆਨੰਦ ਹੁੰਦਾ ਹੈ, ਸਤਿਗੁਰੂ ਦੀ ਮਹਾਰਾਜ ਦੀ ਬਾਣੀ ਹੈ। ਇਸ ਕਰਕੇ ਸਤਿਗੁਰੂ ਤੁਹਾਨੂੰ ਸਦਾ ਬਰਕਤਾਂ ਰਹਿਮਤਾਂ ਬਖਸ਼ਿਆ ਕਰੇ, ਕਿਰਪਾ ਕਰੇ, ਤੰਦਰੁਸਤੀਆਂ ਵੀ ਬਖਸ਼ੇ। ਸਵਾਮੀ ਸ਼ਰਦਾਸ ਮਹਾਰਾਜ ਆਪਣੇ ਸਤਿਆ ਦੇ ਹੱਥ ਰੱਖਣ ਤੁਹਾਡੇ 'ਤੇ, ਸਾਰੇ ਸੰਗਤ ਨੂੰ ਜੈ ਗੁਰੂ ਦੇਵ, ਧੰਨ ਗੁਰੂ ਦੇਵ ਜੀ, ਸਤਨਾਮ।